हाँ जी दोस्तों, तुहाडा स्वागत है अपने नवें ब्लॉग दे विच। दोस्तों अज आपां ब्लॉग लैके आए तुहाडे लई बहुत ही है ना सोहनी जगह गी टी माटा पीक, जिहड़ी है हेस्टिंग दे विच आ नेपियर दे कोल। इह ना बहुत सोहना ट्रैक बनिया पिया, 2 किलोमीटर दे आस पास है ना जांदा, कई लोग तुर के भी जांदे आ है ना, जिन्हां नूं हाइकिंग वधिया लगदी आ, बट गड्डियां भी जांदियां उपर तक, तुहाडी चॉइस आ। अद्धा रस्ता असीं गड्डी च गए ते अगे फिर तुर के भी गए। बहुत ही प्यारी उपरों लोकेशन आ है ना, ये रास्ता भी बड़ा प्यारा गा। अगर तुसीं तुर के कोई साइकिलिंग करदा है ना, सारे अपने अपने हिसाब नाल चलदे आ, बट बहुत प्यारी लोकेशन आ। इत्थे कुछ व्यू पॉइंट भी ने ते, बट अनफॉर्चुनेटली है ना साढ़े तो कुछ वीडियो डिलीट हो गई जिन्हां चो व्यू सी, बट जिन्नी भी बनाई है तुसीं इंजॉय करोगे फिर भी। ये देखो ये उपर जाके आपां हिल दे उपर आ गए है ना, बहुत ही प्यारी लोकेशन आ। उपर तो सारे जड़े साइड ते ये हिल उपर आ, ज़्यादा उच्ची आ, दूसरिया इदू थोड़ियाँ छोटिया है ना, जिदे करके जो तुसी साइडां ते देखते हो बहुत सोहना लगता, थले घा दे बड़े सोहने सोहने मैदान आ। चलो तुसी इंजॉय करो, आपां मिलदे हां अगे। हाँ जी दोस्तों है ना, होप तुसी इंजॉय कर रहे होने। देखो है ना व्यू किन्ना सोहना, बट वीडियो च अलग तरह दिखता, जो तुसी रियल जाके देखते हो ना वो अलग ही चीज़ आ। बहुत ही मतलब भी देखने को एक सुकून मिलता, जिवें कुदरत नाल कहिंदे ने प्यार ते कुदरत च ही रब वसिया है ना। इं जगह जाके चीज़ पता लगती, वो परां दी एक थोड़ी जी नदी भी जाती आ, जिहड़ा कि होर भी उन्हूं प्यारा बनाउंदी आ। थले मैदान ने गे, कई किसी दे भेडां रखियां है ना गवां, उपरों दिखदियां बड़ा प्यारा। आ भी एक राउंड बोर्ड जिहा बणिया बड़ा प्यारा, उपर दियां गड्डी घूम के आउंदियां ने, एक ट्री लग्गिया विचाले। तो देखो ऐ लगता जिवें इह पहाड़ां दे उपरों ना कटिंग कीती हुंदी आ घाह दी, बट इन्ना साफ पिया गा। थोड़ा जिहा हुण मौसम दसंबर दा सीगा, उदों थोड़ी जिही घाह ग्रीन नहीं हुंदा इन्ना, अदरवाइज़ इत्थे कहिंदे बहुत वधिया हुंदा, बट समर 'च जाण लई बहुत वधिया। तुसीं बच्चियां नूं भी लै के जा सकदे हो। नेपियर हेस्टिंग च जिहड़ा ट्रैक आ ना, लोग साइकिलिंग करदे आ क्योंकि जोर भी लगता वधिया। ये देखो साइकिलिंग करदा आ रहा, उहदा पूरा जोर भी लग्या होया, बट बहुत ही है ना वधिया चीज़ आ देखने वाली। न्यूजीलैंड च इस तरह दीआं ये चीज़ां बहुत प्यारियां बणियां हुई आं। ते ये उपर तो हुण आपां नीचे जा रहे हां, ते इह आपां वीडियो होर भी देखो, ये रनिंग भी कर रहे है ना, भज के जा रहे हैं क्योंकि वधिया जोर लगता। तो इं जगह जो तुसी रनिंग करन आउणे हो तां तुसी सेती थकावट नहीं तुहानू महसूस होंदी, क्योंकि तुसी ये चीज़ां एक्सप्लोर करदे हो तां तुहानू बहुत वधिया लगता। तो असी भी नीचियों 2 किलोमीटर चल के आए सीगे, तो वो साडे कोलों गल कर वीडियो वह हो गई, तो सारा असी इहदे उपर दी भज के आए सीगे, वो हुण वीडियो अपने कोल नहीं हैगियां। तो ये देखो उपर तो जिहड़ा व्यू आ ना गड्डी दे विचों किन्ना सोहना दिख रहा। होप सोनू ब्लॉग है ना ये वाला पसंद आया होगा। तो ये एक आप होर थानू हेस्टिंग की जगह इसे वीडियो दे विच वह भी दिखाने। चलो अगे आके मिलते हैं आप। हाँ जी दोस्तों, अज आप ब्लॉग लेके आए हेस्टिंग के बिच। ये पार्क आ, बहुत ही है ना वधिया पार्क आ देखने, बहुत ग्रीनरी है, तो आप सोचा भी चलो ब्लॉग बनाने है ना। तो इतने ना ये थानू दिखाने, तो ये ट्री आ बहुत ज़्यादा पुराना है ना, किन्निया मतलब भी हरा भरा पिया ट्री, बहुत पुराना गा। तो यदी हाइट भी बहुत ज़्यादा उच्ची आ, तो पत्ते भी ये इन्ने क ज़्यादा संघने, ये थले जी सांस ही ना बहुत ज़्यादा मतलब गूढ़ी तो संघनी सांस है, क्योंकि वह टाणिया भी बहुत हरा भरा बहुत आ।
ਨਿਊਜ਼ੀਲੈਂਡ ਦੇ ਵਿੱਚ ਇਹ ਚੀਜ਼ ਆ ਗਈ, ਉੱਥੇ ਦੀ ਜਿਹੜੇ ਟ੍ਰੀ ਨੇ ਉਹਨਾਂ ਦੀ ਜਿਹੜੀ ਰੂਹ ਆ ਉਹ ਦੇਖ ਕੇ ਅਲੱਗ ਤੋਂ ਹੀ ਵੱਖਰੀ ਆ। ਮਤਲਬ ਕੋਈ ਵੀ ਤੁਸੀਂ ਦਰਖਤ ਦੇਖੋਗੇ ਨਾ, ਉਹਦੀ ਜਿਹੜੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਕਾਮ ਬੰਦਾ ਹੁੰਦਾ ਹੈ ਨਾ, ਇੱਕ ਪੂਰਾ ਸਟਰੋਂਗ ਅਤੇ ਜਿਹੜਾ ਖੁਸ਼ ਹੁੰਦਾ ਪੂਰਾ, ਉਹਦੇ ਚਿਹਰਾ ਅਲੱਗ ਹੀ ਹੈ ਨਾ ਦਿਖਦਾ, ਉਹੀ ਚੀਜ਼ ਦਰਖਤਾਂ 'ਤੇ ਆ। ਦਰਖਤਾਂ ਨੂੰ ਤੁਸੀਂ ਦੇਖੋਗੇ ਨਾ ਉਹ ਖਿੜੇ ਖਿੜੇ ਆ ਪੂਰੇ, ਐਂ ਖੁਸ਼ ਆ ਰੂਹ ਉਹਨਾਂ ਦੀ, ਪੀਸਫੁਲ ਜਾ ਵੀ ਪੂਰੀ ਦੁਨੀਆ ਦੀ। ਇਹ ਦੋਸਤੋ ਇੱਕ ਨਾ ਬੜੀ ਡਿਫਰੈਂਟ ਜੀ ਚੀਜ਼ ਆ, ਇਹ 80 ਤਰ੍ਹਾਂ ਦੇ ਪੋਲ ਲੱਗੇ ਨੇ ਅਤੇ ਦੁਨੀਆ 'ਚ ਜਿਹੜੀਆਂ ਫੇਮਸ ਮੀਨਸ ਵਧੀਆ ਇਸ 80 ਤਰ੍ਹਾਂ ਦੀਆਂ ਲੈਂਗੁਏਜ ਬੋਲੀਆਂ ਜਾਂਦੀਆਂ ਨੇ, ਹਰ ਲੈਂਗੁਏਜ 'ਚ ਇਹ ਲਿਖਿਆ ਪਿਆ। ਪੰਜਾਬੀ ਵਾਲੀ 'ਚ ਜਾਂਦੇ ਆਪਾਂ ਵੀ ਕੀ ਲਿਖਿਆ ਪਿਆ, ਆਹ ਮੋਰੀ ਕੋਈ ਲੈਂਗੁਏਜ ਆ, ਆਹ ਹਰਬ ਆ, ਆਹ ਆਹ ਇੰਗਲਿਸ਼ 'ਚ ਆ ਗਿਆ, ਆਹ ਜਰਮਨ ਆ, ਆਹ ਫਿਜ਼ੀਅਨ ਆ, ਮੀਨਸ ਹਰ ਲੈਂਗੁਏਜ ਆ। ਆਪਾਂ ਤੁਹਾਨੂੰ ਪੰਜਾਬੀ ਵੀ ਦਿਖਾਉਣੇ ਆ, ਹਿੰਦੀ ਜਾਂ ਪੰਜਾਬੀ ਕਿੱਥੇ ਲਿਖੀ ਆ, ਪੰਜਾਬੀ ਕਿ ਹਿੰਦੀ? ਆਹ ਸੀ ਪੰਜਾਬੀ, ਪੰਜਾਬੀ ਪੰਜਾਬੀ ਕੋਲੇ ਮਿਲਿਆ, ਧਰਤੀ ਉੱਤੇ ਸ਼ਾਂਤੀ ਕਾਇਮ ਰਹੇ, ਮੀਨਸ ਇਹੀ ਚੀਜ਼ ਲਿਖੀ ਵੀ ਆ ਸਾਰਿਆਂ ਤੇ ਨਾ। ਓਕੇ, ਧਰਤੀ ਉੱਤੇ ਸ਼ਾਂਤੀ ਕਾਇਮ ਰਹੇ, ਪੀਸ ਪੀਸ ਪੋਲ ਆ ਇਹ, ਪੀਸ ਪੋਲ ਆ ਆ ਰਿਹਾ ਹਿੰਦੀ, ਵਿਸ਼ਵ ਮੇਂ ਸ਼ਾਂਤੀ ਰਹੇ, ਬਾਕੀ ਦਾ ਹਿਸਾਬ ਕਿਤਾਬ ਆਉਣਾ ਨਹੀਂ। ਫਰੈਂਚ, ਆਹ ਫਰੈਂਚ ਆ ਗਈ, ਬਟ ਬਹੁਤ ਵਧੀਆ ਚੀਜ਼ ਆ ਨਾ, ਡਿਫਰੈਂਟ ਚੀਜ਼ ਆ। ਪਾਰਕ ਦੇ ਵਿੱਚ ਬਣਾਈ ਅਤੇ ਇੱਕ ਆ ਟ੍ਰੀ ਆ ਇੱਥੇ, ਬਹੁਤ ਵੱਡਾ ਟ੍ਰੀ ਆ, ਅਤੇ ਮੌਸਮ ਵੀ ਬੜਾ ਵਧੀਆ, ਉੱਪਰੋਂ ਇਹਦੇ ਨੀਚੇ ਨਾ ਇੰਨੀ ਠੰਡੀ ਹਵਾ ਚੱਲਦੀ ਆ, ਵੈਸੇ ਗਰਮੀਆਂ ਚੱਲਦੀਆਂ ਜਿਵੇਂ ਹੁਣ ਇੱਥੇ, ਅਤੇ ਬਟ ਇਹ ਟ੍ਰੀ ਇੰਨਾ ਸੰਘਣਾ, ਬਹੁਤ ਜ਼ਿਆਦਾ ਸੰਘਣਾ ਪੱਤਾ ਗਾ। ਇਹ ਹੇਸਟਿੰਗ ਆ, ਹੇਸਟਿੰਗ ਨੇਪੀਅਰ ਦੇ ਕੋਲ ਹੀ ਆ, 20 ਕਿਲੋਮੀਟਰ, 15 ਤੋਂ 20 ਕਿਲੋਮੀਟਰ ਦਾ ਏਰੀਆ ਆ ਜਾਂਦਾ ਵੀ ਉਹਦੇ ਕੋਲ। ਹੇਸਟਿੰਗ ਨੇਪੀਅਰ ਸਿਟੀ ਆ, ਬਹੁਤ ਪਿਆਰੀ ਇੱਥੇ, ਉਹਦੇ ਕੋਲ ਆ ਹੇਸਟਿੰਗ। ਇਹ ਹੇਸਟਿੰਗ ਚ ਆਪਾਂ ਪਾਰਕ ਆ, ਇਹ ਬਾਈਕ ਰਾਈਡਰ ਆ, ਉਹ ਰੋਡ 'ਤੇ ਜਾ ਰਹੇ ਜਿਵੇਂ ਆਪਣੇ ਬਾਈਕ ਵਾਲੇ ਜਾਂਦੇ ਆ ਇੱਧਰ ਜੰਮੂ ਕਸ਼ਮੀਰ ਹਿਮਾਚਲ ਵੱਲ, ਉਸੇ ਤਰ੍ਹਾਂ ਇੱਥੇ ਵੀ। ਇਹ ਕੋਈ ਸੀਗਾ ਵਰਲਡ ਵਾਰ ਦੇ ਵਿੱਚ ਬੰਦਾ, ਇਹਦਾ ਸਟੈਚੂ ਬਣਿਆ ਪਿਆ, ਇਹ ਬਣਿਆ ਸਟੈਚੂ, ਕੌਣ ਸੀ ਇਹ, ਮੇਜਰ ਜਨਰਲ ਸਰ ਐਂਡਰਿਊ ਰਸਲ, ਸੋਲਡਰ ਫਾਰਮਰ ਕਮਾਂਡੋ ਆਫ ਦੀ ਇੰਜਰਡ ਫੋਰਸ ਇਨ WW1 ਵਰਲਡ ਵਾਰ 1 ਦੇ ਵਿੱਚ ਇਹ ਕਮਾਂਡਰ ਸੀਗਾ ਵਰਲਡ ਵਾਰ 'ਚ। ਇਹ ਬੰਦਾ ਨਿਊਜ਼ੀਲੈਂਡ ਦਾ ਸੀਗਾ, ਨਿਊਜ਼ੀਲੈਂਡ ਦੀ ਫੋਰਸ ਦਾ ਕਮਾਂਡਰ ਸੀ, ਨਿਊਜ਼ੀਲੈਂਡ ਦੀ ਫੋਰਸ ਵਰਲਡ ਵਾਰ 1 ਅਤੇ 2 ਦੇ ਵਿੱਚ ਲੜੀ ਆ, ਜਿਹੜੀ UNO ਆ, ਨੈਟੋ ਉਹਦੇ 'ਚ ਸੰਧੀ ਹੋਈ ਵੀ ਆ ਨਿਊਜ਼ੀਲੈਂਡ ਦੀ ਵੀ। ਨਿਊਜ਼ੀਲੈਂਡ ਦੀ ਵੀ ਕਾਫੀ ਵਧੀਆ ਸਟਰੋਂਗ ਆਰਮੀ ਆ, ਜਾਂਦੀ ਆ ਹੁਣ ਅਫਗਾਨਿਸਤਾਨ ਦੇ ਵਿੱਚ ਵੀ ਸੀ ਗਈ ਹੋਈ। ਆ ਵੀ ਇਸੇ ਪਾਰਕ 'ਚ ਚੀਜ਼ ਬਣੀਆਂ ਹੋਈਆਂ ਨੇ, ਇਸੇ ਪਾਰਕ 'ਚ ਇੱਥੋਂ ਦੀ ਜਿਹੜੇ ਜੈਨੂਨ ਨੇਟਿਵ ਲੋਕ ਨੇ ਜਿਹੜੇ ਇੱਥੇ ਪਹਿਲਾਂ ਰਹਿੰਦੇ ਸੀ ਨਿਊਜ਼ੀਲੈਂਡ 'ਚ, ਬਾਅਦ 'ਚ ਤਾਂ ਇੱਥੇ ਗੋਰਿਆਂ ਦਾ ਕਬਜ਼ਾ ਹੋ ਗਿਆ ਸੀ ਇੰਗਲੈਂਡ ਦਾ, ਉਹਨੇ ਇੱਥੇ ਕਾਫੀ ਟਾਈਮ ਰਾਜ ਕੀਤਾ ਇੰਡੀਆ ਦੀ ਤਰ੍ਹਾਂ, ਅਤੇ ਇਹ ਜਿਹੜੇ ਪਹਿਲਾਂ ਲੋਕ ਸੀ ਇਹ ਉਹਨਾਂ ਦੀਆਂ ਬਣੀਆਂ ਹੋਈਆਂ, ਜਿਵੇਂ ਕਿ ਉਹ ਜੰਗਲ ਆਦਿਵਾਸੀ ਹੁੰਦੇ ਆ ਜਿਵੇਂ ਉਹ ਸੀਗੇ, ਉਹ ਬਸ ਕੱਚਾ ਮਾਸ ਹੀ ਖਾਂਦੇ ਸੀਗੇ ਜਾਨਵਰ ਮਾਰ ਕੇ ਕੱਚੇ। ਦੇਖੋ ਇਹ ਉਹਨਾਂ ਦੇ ਗੁਰੂ ਹੈ ਕਹਿ ਦਿੰਦੇ ਉਹਨਾਂ ਦੇ, ਉਹਨਾਂ ਦੀਆਂ ਬਣੀਆਂ ਹੋਈਆਂ ਮੂਰਤੀਆਂ ਫੋਟੋਆਂ। ਦੇਖੋ ਉਹ ਜਿਵੇਂ ਉਹ ਪਾਉਂਦੇ ਹੁੰਦੇ ਸੀ ਨਾ ਅੱਗੇ ਲੱਕੜ ਦੇ,
ਸਾਰੀਆਂ ਉਹਦੀਆਂ ਹੀ ਉਹਨਾਂ ਦੀਆਂ ਹੀ ਬਣੀਆਂ ਹੋਈਆਂ ਨੇ। ਬਹੁਤ ਸੋਹਣੀਆਂ ਲੱਕੜ ਦੀਆਂ ਬਣਾਈਆਂ ਹੋਈਆਂ ਸਟੈਚੂ। ਉਹ ਕੱਬਾ ਉਹ ਉਧਰ ਜੀਵਾ ਵੀ ਕਰਦੀ ਆ। ਜੀਵਾ ਕਰਦੀ ਆ ਉਹਨੇ ਉਹਨੂੰ ਉੱਤੇ ਲੈ ਕੇ ਜਾਣਾ ਫੜ ਕੇ। ਜੀਵਾ ਨਹੀਂ ਉਹੀ ਲੱਗਦਾ ਉੱਚੀ ਜੀ ਪਰ ਡਰ ਬਹੁਤ ਲੱਗਦਾ ਹੁੰਦਾ ਇਹਦੇ ਤੋਂ। ਖਾਧਾ ਪੀਤਾ ਸੈੱਟ ਹੋਏ ਬਾਹਰ ਆਉਣਾ ਸਾਰਾ ਜੀਵਾ ਡਰ ਨਹੀਂ ਲੱਗਦਾ ਮਾੜਾ ਜਿਹਾ ਹੋਰ ਦੇ ਝੂਟਾ ਇਹਨੂੰ ਵੱਡਾ ਕਰਦੇ ਜੀਵਾ ਦਾ ਜੀਵਾ ਚੜਾ ਹੀਂਗ ਚੱਲ ਹੀਂਗ ਚੱਲ ਕਰ ਤੂੰ ਵੀ ਜਾ ਦੁਬਾਰੇ ਨਾ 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 ਦਵਿੰਦਰ ਨੂੰ ਕਹਿ ਦਵਿੰਦਰ ਹਾਕ ਮਾਰੂ ਸਾਡੇ ਬਸ ਰੋਗ ਨੀ ਸੁਣਨ। ਹਾਂਜੀ ਦੋਸਤੋ ਹੋਪ ਤੁਹਾਨੂੰ ਹੁਣ ਬਲੌਗ ਪਸੰਦ ਆਇਆ ਹੋਊਗਾ। ਇਸ ਤਰ੍ਹਾਂ ਆਪਣਾ ਹੋਰ ਨਿਊਜ਼ੀਲੈਂਡ ਦੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਹੋ ਸਕੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਊਚਰ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਬਲੌਗ ਆ ਰਹੇ ਨੇ, ਅਤੇ ਆਪਣੇ ਨਾਲ ਜੁੜੇ ਰਹੋ। ਧੰਨਵਾਦ, ਬਹੁਤ ਬਹੁਤ ਥੈਂਕ ਯੂ।